ਪਿਛਲੀ ਵੀਡੀਓ ਦੇ ਵਿੱਚ ਅਸੀਂ ਇਹ ਦੇਖਿਆ ਸੀ ਕਿ ਬਾਂਸਰੀ ਦੇ ਉੱਤੇ ਬਿਲਾਵਲ ਥਾਟ, ਸ਼ੁੱਧ ਥਾਟ ਜਾਂ ਕਹਿ ਲਓ ਕਿ ਨੈਚੁਰਲ ਸਕੇਲ ਕਿੱਦਾਂ ਵਜਾਉਣਾ। ਅਸੀਂ ਦੇਖਿਆ ਸੀ ਕਿ ਇੱਥੋਂ ਬਾਂਸਰੀ ਨੈਚੁਰਲ ਸਕੇਲ ਵਜਾਉਂਦੀ ਸਾ ਰੇ ਗਾ ਮਾ ਪਾ ਦਾ ਨੀ ਸਾ। ਅਤੇ ਅੱਜ ਅਸੀਂ ਦੇਖਣਾ ਕਿ ਬਾਂਸਰੀ 'ਤੇ ਹੋਰ ਬਾਕੀ ਦੇ ਸਕੇਲ ਕਿੱਦਾਂ ਵਜਾਏ ਜਾਂਦੇ ਆ। ਬਾਂਸਰੀ 'ਤੇ ਬਾਕੀ ਦੇ ਸਕੇਲ ਵਜਾਉਣ ਦੇ ਦੋ ਤਰੀਕੇ ਆ। ਇੱਕ ਤਾਂ ਹੈਗਾ ਕੀ ਚੇਂਜ ਕਰਕੇ ਅਤੇ ਦੂਸਰਾ ਹੈਗਾ ਅੱਧੇ ਸੁਰ ਲਾ ਕੇ। ਅਤੇ ਅੱਜ ਆਪਾਂ ਦੇਖਣਾ ਕਿ ਕੀ ਚੇਂਜ ਕਰਕੇ ਬਾਂਸਰੀ ਦੇ ਉੱਤੇ ਸਕੇਲ ਕਿੱਦਾਂ ਵਜਾਏ ਜਾਂਦੇ ਆ। ਇਹ ਤੋਂ ਪਹਿਲਾਂ ਕਿ ਮੈਂ ਬਾਂਸਰੀ 'ਤੇ ਕੁਝ ਵਜਾਵਾਂ ਅਤੇ ਤੁਹਾਨੂੰ ਦੱਸਾਂ ਕਿ ਸਕੇਲ ਕਿਸ ਤਰੀਕੇ ਨਾਲ ਵਜਾਉਣੇ ਆ, ਮੇਰਾ ਖਿਆਲ ਇੱਥੇ ਥੋੜ੍ਹਾ ਜਿਹਾ ਥਾਟਾਂ ਬਾਰੇ ਅਤੇ ਸਕੇਲਸ ਬਾਰੇ, ਮੋਡਸ ਬਾਰੇ ਦੱਸਣਾ ਜ਼ਰੂਰੀ ਬਣਦਾ। ਉੱਤਰੀ ਭਾਰਤੀ ਸੰਗੀਤ ਦੇ ਵਿੱਚ 10 ਮਸ਼ਹੂਰ ਥਾਟ ਹੈ, ਵੈਸੇ 32 ਥਾਟ ਨੇ, 10 ਮਸ਼ਹੂਰ ਥਾਟ ਨੇ। ਦੱਖਣੀ ਭਾਰਤੀ ਸੰਗੀਤ ਦੇ ਵਿੱਚ 72 ਥਾਟ ਨੇ। ਪਰ ਜਿਹੜਾ ਪੱਛਮੀ ਸੰਗੀਤ ਆ ਉਹਦੇ ਵਿੱਚ ਸਿਰਫ 7 ਮੋਡ ਜਾਂ 7 ਸਕੇਲ ਮਸ਼ਹੂਰ ਆ। ਪਰ ਹੈਰਾਨੀ ਦੀ ਗੱਲ ਇਹ ਆ ਕਿ ਜਿਹੜੇ ਪੱਛਮੀ ਸੰਗੀਤ ਦੇ 7 ਸਕੇਲ ਨੇ ਜਾਂ 7 ਮੋਡ ਨੇ, ਉਹ ਬਿਲਕੁਲ ਜਾਣੀ ਕਿ ਪੁਰਾਤਨਤਾ ਨੂੰ ਥੋੜ੍ਹਾ ਜਿਹਾ ਛੱਡ ਕੇ, ਜੇ ਥੋੜ੍ਹੇ ਬਹੁਤੇ ਸੁਰ ਹਿਲਦੇ ਰਹਿੰਦੇ ਆ ਸਮੇਂ ਦੇ ਮੁਤਾਬਕ, ਪਰ ਜਿਹੜੇ ਸਾਡੇ ਪੁਰਾਤਨ ਭਾਰਤ ਦੀਆਂ ਕਿਸੇ ਵੀ ਸ਼ੁੱਧ ਗ੍ਰਾਮ ਦੀਆਂ, ਚਾਹੇ ਛੜਜ ਗ੍ਰਾਮ ਹੋਵੇ ਚਾਹੇ ਮੱਧਿਅਮ ਗ੍ਰਾਮ ਹੋਵੇ, ਜਿਹੜੀਆਂ ਉਹਨਾਂ ਦੀਆਂ 7 ਮੂਰਛਨਾਵਾਂ ਉਹਦੇ ਨਾਲ ਬਿਲਕੁਲ ਮਿਲਦੇ ਆ। ਅਤੇ ਇਸ ਕਰਕੇ ਇਹ ਵੀ ਕਿਹਾ ਜਾਂਦਾ ਕਿ ਜਿੱਦਾਂ, ਕਿਉਂਕਿ 7 ਸੁਰਾਂ ਦੀ ਕਾਢ ਭਾਰਤ ਵਿੱਚ ਨਿਕਲੀ ਆ, ਅਤੇ ਇਹਦਾ ਮਤਲਬ ਇਹ ਜਿਹੜੇ ਬੇਸਿਕ 7 ਸਕੇਲ ਆ, ਇਹਨਾਂ ਦੀ ਕਾਢ ਵੀ ਭਾਰਤ ਵਿੱਚ ਨਿਕਲੀ ਆ ਅਤੇ ਬਾਅਦ ਵਿੱਚ ਇਹ ਪੱਛਮ 'ਚ ਆ ਗਿਆ ਅਤੇ ਸਾਰੀ ਦੁਨੀਆ 'ਚ ਮਸ਼ਹੂਰ ਹੋ ਗਿਆ। ਇਹ ਯੂਨੀਵਰਸਲ ਸਕੇਲ ਜਿਹੜੇ ਹੈਗੇ ਆ 7, ਅਸੀਂ ਦੇਖਣਾ ਕਿ ਉਹ ਬਾਂਸਰੀ 'ਤੇ ਕਿੱਦਾਂ ਵਜਾਏ ਜਾ ਸਕਦੇ ਆ। ਪੱਛਮੀ ਸੰਗੀਤ ਦੇ ਵਿੱਚ ਇਹ ਥਿਊਰੀ ਹੈ ਕਿ ਕੋਈ ਵੀ ਮੇਜਰ ਸਕੇਲ ਹੋਵੇ, ਚਾਹੇ ਉਹ ਸੀ ਹੋਵੇ, ਡੀ ਹੋਵੇ, ਈ ਹੋਵੇ, ਐਫ ਹੋਵੇ, ਜੀ ਹੋਵੇ, ਚਾਹੇ ਜੀ ਫਲੈਟ ਹੋਵੇ, ਏ ਫਲੈਟ ਹੋਵੇ, ਕੋਈ ਵੀ ਹੋਵੇ, ਜਦੋਂ ਅਸੀਂ ਉਹ ਤੋਂ ਇੱਕ ਮੇਜਰ ਸਕੇਲ ਵਜਾਉਂਦੇ ਹਾਂ, ਜਿਹਨੂੰ ਅਸੀਂ ਭਾਰਤੀ ਸੰਗੀਤ ਦੇ ਵਿੱਚ ਬਿਲਾਵਲ ਥਾਟ ਜਾਂ ਨੈਚੁਰਲ ਸਕੇਲ ਕਹਿ ਦਿੰਦੇ ਹਾਂ, ਅਤੇ ਫਿਰ ਉਹ ਤੋਂ ਬਾਅਦ ਅਸੀਂ ਉਹਦੇ ਰੇ ਨੂੰ ਸਾ ਰੱਖ ਲਈਏ, ਗਾ ਨੂੰ ਸਾ ਰੱਖ ਲਈਏ, ਮਾਂ ਨੂੰ ਰੱਖ ਲਈਏ, ਪਾ ਨੂੰ ਰੱਖ ਲਈਏ, ਦਾ ਨੂੰ ਰੱਖ ਲਈਏ ਜਾਂ ਨੀ ਨੂੰ ਸਾ ਰੱਖ ਲਈਏ, ਅਤੇ ਫਿਰ ਉਸ ਸਕੇਲ ਨੂੰ ਕੀ ਚੇਂਜ ਕਰਕੇ ਵਜਾਈਏ ਤਾਂ ਵੱਖੋ ਵੱਖਰੇ ਮੋਡ ਬਣਦੇ ਆ ਜਾਂ ਵੱਖੋ ਵੱਖਰੇ ਸਕੇਲ ਬਣਦੇ ਆ। ਪਰ ਚੰਗੀ ਗੱਲ ਇਹ ਹੈ ਕਿ ਉਹਨਾਂ 7 ਸਕੇਲਾਂ ਦੇ ਵਿੱਚੋਂ 6 ਸਕੇਲ ਅੱਜ ਦੇ ਉੱਤਰੀ ਭਾਰਤੀ ਸੰਗੀਤ ਵਿੱਚ ਵੀ ਵਰਤੇ ਜਾਂਦੇ ਆ। ਉਹ 6 ਥਾਟ ਸਾਡੇ ਬਣ ਜਾਂਦੇ। ਇਹਦਾ ਮਤਲਬ ਜਿਹੜੀ ਬਾਂਸਰੀ ਆ ਉਹ ਪੱਛਮੀ ਸੰਗੀਤ ਦੇ 7 ਹੀ ਸਕੇਲ ਕੁਦਰਤੀ ਵਜਾਉਂਦੀ ਆ ਅਤੇ ਉੱਤਰੀ ਭਾਰਤੀ ਸੰਗੀਤ ਦੇ 6 ਥਾਟ ਨੈਚੁਰਲੀ ਵਜਾਉਂਦੀ ਆ। ਕਿਸ ਤਰੀਕੇ ਨਾਲ? ਹੁਣ ਬਾਂਸਰੀ ਵਜਾਉਣ ਤੋਂ ਪਹਿਲਾਂ ਫਿਰ ਇਹ ਦੱਸ ਦਈਏ ਕਿ ਸਾ ਰੇ ਗਾ ਮਾ ਪਾ ਧਾ ਨੀ ਸਾ, ਜਾਣੀ ਕਿ ਟੋਨ ਟੋਨ ਸੈਮੀ ਟੋਨ, ਟੋਨ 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 ਸੈਮੀ ਟੋਨ, ਇਹਦੇ ਨਾਲ ਬਾਂਸਰੀ ਨੈਚੁਰਲ ਸਕੇਲ ਬਣਾਉਂਦੀ ਹੈ। ਅਤੇ ਇਹਨੂੰ ਪੱਛਮੀ ਸੰਗੀਤ ਦੇ ਵਿੱਚ ਜੇ ਇਹਨੂੰ ਮੋਡ ਗਿਣਨਾ ਹੋਵੇ, ਜਿਹੜਾ ਓਰੀਜਨਲ ਮੋਡ ਆ ਨੈਚੁਰਲ ਸਕੇਲ ਦਾ, ਉਹਨੂੰ ਆਇਓਨੀਅਨ ਕਹਿੰਦੇ ਆ। ਅਤੇ ਪਰ ਜੇ ਇਹਨੂੰ ਅਸੀਂ ਦੂਜੇ ਤੋਂ ਵਜਾਉਣ ਲੱਗ ਪਈਏ, ਜਾਣੀ ਕਿ ਸੀ ਮੇਜਰ ਨੂੰ ਡੀ ਤੋਂ ਵਜਾਉਣ ਲੱਗ ਪਈਏ, ਤਾਂ ਇਹਨੂੰ ਡੋਰੀਅਨ ਕਹਿੰਦੇ ਆ। ਜੇ ਇਹਨੂੰ ਤੀਜੇ ਤੋਂ ਵਜਾਉਣ ਲੱਗ ਪਈਏ ਤਾਂ ਇਹਨੂੰ ਫ੍ਰਿਜੀਅਨ ਕਹਿੰਦੇ ਆ। ਚੌਥੇ ਤੋਂ ਵਜਾਉਣ ਲੱਗ ਪਈਏ ਇਹਨੂੰ ਲਿਡੀਅਨ ਕਹਿੰਦੇ ਆ। 5ਵੇਂ ਤੋਂ ਵਜਾਉਣ ਲੱਗ ਪਈਏ ਮਿਕਸੋਲਿਡੀਅਨ ਕਹਿੰਦੇ ਆ। 6ਵੇਂ ਤੋਂ ਵਜਾਉਣ ਲੱਗ ਪਈਏ ਆਇਓਲੀਅਨ ਕਹਿੰਦੇ ਆ। 7ਵੇਂ ਤੋਂ ਵਜਾਉਣ ਲੱਗ ਪਈਏ ਤਾਂ ਲੋਕਰੀਅਨ ਕਹਿੰਦੇ ਆ। ਪਰ ਹੁਣ ਸਾਡੇ ਭਾਰਤੀ ਸੰਗੀਤ ਵਿੱਚ ਕੀ ਆ ਕਿ ਅਸੀਂ ਇੱਥੋਂ ਵਜਾਈਏ ਤਾਂ ਇਹਨੂੰ ਬਿਲਾਵਲ ਕਹਿੰਦੇ ਆ, ਇੱਥੋਂ ਵਜਾਈਏ ਤਾਂ ਇਹਨੂੰ ਕਾਫੀ ਕਹਿੰਦੇ ਆ, ਇੱਥੋਂ ਵਜਾਈਏ ਤਾਂ ਇਹਨੂੰ ਭੈਰਵੀ ਕਹਿੰਦੇ ਆ, ਇੱਥੋਂ ਵਜਾਈਏ ਤਾਂ ਇਹਨੂੰ ਕਲਿਆਣ ਕਹਿੰਦੇ ਆ, ਇੱਥੋਂ ਵਜਾਈਏ ਤਾਂ ਇਹਨੂੰ ਖਮਾਜ ਕਹਿੰਦੇ ਆ, ਇੱਥੋਂ ਵਜਾਈਏ ਅਤੇ ਇਹਨੂੰ ਆਸਾਵਰੀ ਕਹਿੰਦੇ ਆ, ਅਤੇ ਇੱਥੋਂ ਵਜਾਈਏ ਤਾਂ ਉਹ ਮੈਂ ਦੱਸਿਆ ਕਿ ਅੱਜ ਕੱਲ੍ਹ ਦੇ ਭਾਰਤੀ ਸੰਗੀਤ ਦਾ ਕੋਈ ਥਾਟ ਨਹੀਂ ਬਣਦਾ, ਪਰ ਪੁਰਾਤਨ ਭਾਰਤੀ ਸੰਗੀਤ ਦੀ ਉਹ ਵੀ ਇੱਕ ਮੂਰਛਨਾ ਬਣ ਜਾਂਦੀ ਆ। ਹੁਣ ਅਸੀਂ ਇਹ ਦੇਖਿਆ ਕਿ ਜਿਹੜੀ ਬਾਂਸਰੀ ਆ, ਭਾਰਤੀ ਬਾਂਸਰੀ ਆ, ਇਹ ਕੁਦਰਤੀ ਤੌਰ 'ਤੇ ਪੱਛਮੀ ਸੰਗੀਤ ਦੇ 7 ਹੀ ਸਕੇਲ ਵਜਾਉਂਦੀ ਹੈ ਅਤੇ ਅੱਜ ਕੱਲ੍ਹ ਦਾ ਜਿਹੜਾ ਉੱਤਰੀ ਭਾਰਤੀ ਸੰਗੀਤ ਉਹਦੇ 6 ਥਾਟ ਵਜਾਉਂਦੀ ਹੈ, ਅਤੇ ਜਿਹੜਾ ਪੁਰਾਤਨ ਭਾਰਤੀ ਸੰਗੀਤ ਉਹਦੀਆਂ 7 ਮੂਰਛਨਾਵਾਂ ਵਜਾਉਂਦੀ ਹੈ। ਹੁਣ ਇੱਥੇ ਇੱਕ ਗੱਲ ਮੇਰਾ ਖਿਆਲ ਕਰਨੀ ਜ਼ਰੂਰੀ ਹੈ, ਉਹ ਇਹ ਕਿ ਜਿਹੜਾ ਹੁਣ ਅੱਜ ਕੱਲ੍ਹ ਦਾ ਭਾਰਤੀ ਸੰਗੀਤ ਆ, ਉਹਦੇ ਵਿੱਚ ਕੀ ਚੇਂਜ ਨਾਂ ਦਾ ਕੋਈ ਲਫ਼ਜ਼ ਨਹੀਂ ਹੈ। ਉਹਦੇ ਵਿੱਚ ਇੱਦਾਂ ਨਹੀਂ ਦੇਖਿਆ ਜਾਂਦਾ ਕਿ ਬਿਲਾਵਲ ਨੂੰ ਰੇ ਤੋਂ ਵਜਾਉਣ ਲੱਗ ਪਓ ਤਾਂ ਕਾਫੀ ਬਣ ਜਾਂਦਾ, ਗਾ ਤੋਂ ਵਜਾਉਣ ਲੱਗ ਪਈਏ ਭੈਰਵੀ, ਮਾਂ ਤੋਂ ਕਲਿਆਣ, ਪਾ ਤੋਂ ਖਮਾਜ, ਧਾ ਤੋਂ
ਆਸਾਵਰੀ ਇੱਦਾਂ ਕੋਈ ਨਹੀਂ ਸੋਚਦਾ। ਪਰ ਜਿਹੜੀ ਇਹ ਧਾਰਨਾ ਆ ਕੀ ਚੇਂਜ ਦੀ, ਇਹ ਭਾਰਤੀ ਸੰਗੀਤ ਵਿੱਚ ਹੈ। ਅਤੇ ਜਿਵੇਂ ਕਿ ਮੈਂ ਪਹਿਲਾਂ ਤੋਂ ਇਹ ਲਫ਼ਜ਼ ਯੂਜ਼ ਕਰਦਾ ਆਇਆ, ਵਰਤਦਾ ਆਇਆ, ਮੂਰਛਨਾ, ਇਹਨੂੰ ਮੂਰਛਨਾ ਕਹਿੰਦੇ ਭਾਰਤੀ ਸੰਗੀਤ ਵਿੱਚ ਕੀ ਚੇਂਜ ਕਰਨੇ ਨੂੰ। ਜਦੋਂ ਅਸੀਂ ਕਿਸੇ ਸਕੇਲ ਦੇ ਉਹੀ ਸੁਰ ਰੱਖ ਕੇ ਉਹਦਾ ਜਿਹੜਾ ਆਧਾਰ ਸੁਰ ਜਾਣੀ ਕਿ ਅੰਸ਼ ਸਵਰ ਜਿਹਨੂੰ ਪੁਰਾਤਨ ਸੰਗੀਤ ਵਿੱਚ ਕਹਿੰਦੇ ਸੀ ਉਹ ਬਦਲ ਦਈਏ, ਜਾਂ ਕਈ ਵਾਰੀ ਉਹਨੂੰ ਵਾਦੀ ਸਵਰ ਸਮਝ ਲਿਆ ਜਾਂਦਾ ਅੱਜ ਕੱਲ੍ਹ ਦੇ ਸੰਗੀਤ ਦੇ ਵਿੱਚ, ਉਹ ਕੋਈ ਲੰਬਾ ਝਗੜਾ ਉਹ 'ਚ ਨਹੀਂ ਆਪਾਂ ਪੈਣਾ। ਜਾਣੀ ਕਿ ਅੱਜ ਕੱਲ੍ਹ ਦੇ ਸੰਗੀਤ ਦੇ ਹਿਸਾਬ ਨਾਲ ਜੇ ਉਹਦਾ ਸਾ ਬਦਲ ਦਈਏ ਤਾਂ ਉਹ ਪੱਛਮੀ ਸੰਗੀਤ ਦੇ ਹਿਸਾਬ ਨਾਲ ਉਹਦੀ ਕੀ ਚੇਂਜ ਹੋ ਜਾਂਦੀ ਆ ਅਤੇ ਉਹ ਵੱਖਰਾ ਮੋਡ ਬਣ ਜਾਂਦਾ। ਅਤੇ ਭਾਰਤੀ ਸੰਗੀਤ ਦੇ ਮੁਤਾਬਕ ਉਹਦੀ ਮੂਰਛਨਾ ਬਦਲ ਜਾਂਦੀ ਆ ਅਤੇ ਉਹਦਾ ਸਾ ਬਦਲ ਜਾਂਦਾ। ਅਤੇ ਇਹ ਹੁਣ ਤੁਸੀਂ ਯਾਦ ਰੱਖਣਾ। ਪਰ ਜਿਹੜੀ ਹੁਣ ਆਪਾਂ ਗਾਂ ਦੀ ਵੀਡੀਓ ਬਣਾਵਾਂਗੇ ਉਹਦੇ ਵਿੱਚ ਆਪਾਂ ਦੇਖਾਂਗੇ ਕਿ ਸੱਤੇ ਸਕੇਲ ਕਿਵੇਂ ਵੱਜਦੇ ਆ। ਅਤੇ ਪਰ ਜਾਣ ਲੱਗਾ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ 2 ਤਰ੍ਹਾਂ ਦੇ ਸਾਜ਼ ਹੁੰਦੇ ਆ। ਕੁਝ ਸਾਜ਼ ਹੁੰਦੇ ਆ ਜਿਹੜੇ ਕ੍ਰੋਮੈਟਿਕ ਸਕੇਲ ਵਜਾਉਂਦੇ ਆ, ਕੁਝ ਸਾਜ਼ ਹੁੰਦੇ ਜਿਹੜੇ ਡਾਇਟੋਨਿਕ ਸਕੇਲ ਵਜਾਉਂਦੇ ਆ। ਕ੍ਰੋਮੈਟਿਕ ਸਕੇਲ ਉਹ ਹੁੰਦਾ ਜਿਹਦੇ ਵਿੱਚ ਸਾਰੇ ਹੀ ਸੁਰ ਹੋਣ, ਅੱਧੇ ਅੱਧੇ ਸੁਰ ਦੇ ਫਾਸਲੇ ਨਾਲ, ਜਿਵੇਂ ਕਿ ਹਾਰਮੋਨੀਅਮ ਆ, ਉਹਦੇ ਵਿੱਚ ਇੱਕ ਸਪਤਕ ਦੇ 7 ਸ਼ੁੱਧ ਸੁਰ ਅਤੇ 5 ਵਿਕਰਤ ਸੁਰ ਤੁਹਾਨੂੰ ਮਿਲਦੇ ਆ, ਪਿਆਨੋ 'ਤੇ ਮਿਲਦੇ ਆ। ਅਤੇ ਉਹਨਾਂ ਜਿਹੜੇ ਇੱਦਾਂ ਦੇ ਸਾਜ਼ ਹੁੰਦੇ ਉਹਨਾਂ ਨੂੰ ਕਹਿੰਦੇ ਆ ਕ੍ਰੋਮੈਟਿਕ ਸਕੇਲ ਵਜਾਉਂਦੇ ਆ। ਪਰ ਕਈ ਸਾਜ਼ ਹੁੰਦੇ ਆ ਜਿਹੜੇ ਚੁਣੇ ਹੋਏ 7 ਸੁਰ ਵਜਾਉਂਦੇ ਆ। ਬਾਂਸਰੀ ਉਹਨਾਂ ਵਿੱਚੋਂ ਇੱਕ ਸਾਜ਼ ਹੈ, ਕਿਉਂਕਿ ਬਾਂਸਰੀ ਆਪਾਂ ਦੇਖਿਆ ਤਾਂ ਸਾਰੇ ਗਾਮਾ ਪਾਦਾ ਨੀ ਸਾ ਚੁਣੇ ਵਜਾਉਂਦੀ, ਨਾ ਰੇ ਕੋਮਲ ਵਜਾਉਂਦੀ, ਨਾ ਗਾ ਕੋਮਲ ਵਜਾਉਂਦੀ ਹੈ, ਨਾ ਮਾਂ ਤੀਵਰ ਵਜਾਉਂਦੀ, ਨਾ ਢਾ ਕੋਮਲ ਵਜਾਉਂਦੀ, ਨਾ ਨੀ ਕੋਮਲ ਵਜਾਉਂਦੀ। ਅਤੇ ਇਹ ਜਿਹੜੇ ਸਾਜ਼ ਹੁੰਦੇ ਆ ਇੱਦਾਂ ਦੇ, ਇਹਨਾਂ ਦੇ ਵਿੱਚ ਇੱਕ ਆ ਜਾਂਦੀ ਆ ਬਾਂਸਰੀ, ਭਾਰਤੀ ਬਾਂਸਰੀ, ਜਾਂ ਇੱਧਰ ਹਾਰਮੋਨਿਕਾ, ਜਾਂ ਕਈ ਵਾਰੀ ਅਕੋਰਡੀਅਨਾਂ ਇੱਦਾਂ ਹੁੰਦੀਆਂ। ਹੋਰ ਵੀ ਇੱਦਾਂ ਦੇ ਕਈ ਸਾਜ਼ ਨੇ ਜਿਹੜੇ ਡਾਇਟੋਨਿਕ ਸਕੇਲ ਵਜਾਉਂਦੇ ਆ। ਅਤੇ ਅਸੀਂ ਇਹ ਦੇਖਣਾ ਕਿ ਇੱਕ ਡਾਇਟੋਨਿਕ ਸਾਜ਼ ਦੇ ਉੱਤੇ ਕਿਸ ਤਰੀਕੇ ਨਾਲ ਸਾਰੇ ਸਕੇਲ ਵਜਾਉਣੇ ਆ। ਅਤੇ ਅਸੀਂ ਅੱਜ ਦੇਖਿਆ ਕਿ ਕੀ ਚੇਂਜ ਨਾਲ ਸਕੇਲ ਕਿੱਦਾਂ ਬਣਦੇ ਆ। ਗਾਂ ਦੀ ਵੀਡੀਓ ਵਿੱਚ ਦੇਖਾਂਗੇ ਕਿ ਵੱਜਦੇ ਕਿੱਦਾਂ ਆ, ਅਤੇ ਉਹ ਤੋਂ ਗਾਂਹ ਫਿਰ ਦੇਖਾਂਗੇ ਕਿ ਬਾਂਸਰੀ ਦੇ ਉੱਤੇ ਅੱਧੇ ਸੁਰ ਕਿਵੇਂ ਲਾਉਣੇ ਆ, ਅਤੇ ਅੱਧੇ ਸੁਰ ਲਾ ਕੇ ਇਹੀ ਸਕੇਲ ਕਿਸ ਤਰੀਕੇ ਨਾਲ ਵਜਾਏ ਜਾ ਸਕਦੇ ਆ।